सत श्री अकाल सारिਆਂ ਨੂੰ। ਅੱਜ ਨਵੇਂ ਦਿਨ ਤੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਤੁਸੀਂ ਸੁਣਾਓ, ਠੀਕ ਠਾਕ ਹੋਵੋਗੇ? ਕੰਮਕਾਰ ਚੜ੍ਹਦੀ ਕਲਾ 'ਚ ਹੋਣਗੇ ਤੇ ਹੋਣੇ ਚਾਹੀਦੇ ਨੇ। ਹੋਰ ਅੱਜ ਆਪਾਂ ਨਵਾਂ ਬਲੌਗ ਤੇ ਨਵੇਂ ਦਿਨ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਬਲੌਗ ਐਂਡ ਤੱਕ ਦੇਖਿਓ, ਸਾਰਾ ਦੇਖਿਆ ਕਰੋ ਤੇ ਸਾਰਾ ਬਲੌਗ ਚਲਾਇਆ ਕਰੋ ਆਪਦੇ ਫੋਨ ਤੇ ਲਗਾਤਾਰ, ਅੱਗੇ ਪਿੱਛੇ ਕਰਕੇ ਨਾ ਚਲਾਇਆ ਕਰੋ, ਪੂਰਾ ਪ੍ਰੋਪਰ ਦੇਖਿਆ ਕਰੋ ਲਗਾਤਾਰ, ਚਾਹੇ ਵਧੀਆ ਲੱਗਦਾ ਚਾਹੇ ਨਹੀਂ ਲੱਗਦਾ। ਧੰਨਵਾਦ ਜੀ। ਹੁਣ ਆਪਾਂ ਚੱਲੇ ਆ ਜਿਮ ਦੇ ਨਾਲ ਗੁਰਸਾਹਿਬ ਨੂੰ ਸਕੂਲੇ ਛੱਡਣਾ ਵਾ। ਬਸ ਸਕੂਲੋਂ ਛੱਡ ਕੇ ਫਿਰ ਜਿਮ ਚੱਲ ਜਾਣਾ ਵਾ। ਹਾਂਜੀ, ਜਿਮ ਜਾ ਕੇ ਫਿਰ ਆ ਕੇ ਇੱਕ ਵਿਆਹ ਤੇ ਵੀ ਜਾਣਾ। ਅੱਜ ਕਈ ਪ੍ਰੋਗਰਾਮ ਨੇ, ਕੱਲੀ ਜਾਣ ਕੰਮ ਵਾਲੇ ਕੀ ਦੱਸੀਏ। ਬਾਏ ਬਾਏ ਬਾਏ। ਹਾਂਜੀ ਮਿੱਤਰੋ, ਆਪਾਂ ਗੁਰਸਾਹਿਬ ਨੂੰ ਛੱਡਤਾ ਸਕੂਲੇ, ਹੁਣ ਅੱਗੇ ਨੂੰ ਚਾਲੇ ਪਾਲੇ ਜੀ। ਪਹੁੰਚ ਗਏ ਜਿਮ। ਸਵੇਰੇ ਇੱਕ ਮਹੂਰਤ ਹੋ ਗਿਆ ਆਪਣਾ। ਪੁਲਿਸ ਵਾਲਿਆਂ ਨੇ ਕੱਟਤਾ ਮੋਟਾ ਚਲਾਨ, ਕਹਿੰਦੇ ਸ਼ੀਸ਼ੇ ਕਾਲੇ ਥੋੜ੍ਹੇ ਹੈਗੇ ਤਾਂ ਕਾਲੇ ਥੋੜ੍ਹੇ। ਚਲੋ ਕੀ ਕਰੀਏ, ਹੁਣ ਇਹਨਾਂ ਨੂੰ ਵੀ ਦੇਣੇ ਹੁੰਦੇ ਨੇ। ਇਹਦੇ ਅੱਜ ਗੱਡੀ ਖੜਾਉਣ ਨੂੰ ਜਗ੍ਹਾ ਨਹੀਂ ਸੀਗੀ ਇੱਥੇ, ਪੂਰਾ ਰਸ਼ ਆ ਅੱਜ ਜਿਮ 'ਚ। ਬਾਈ ਪੂਰਾ ਰਸ਼ ਹੋਊਗਾ ਯਾਰ, ਕੱਲ੍ਹ ਵੀ ਪੂਰਾ ਰਸ਼ ਸੀਗਾ, ਅੱਜ ਵੀ ਦੇਖੋ ਕਿੰਨਾ ਕੁ ਰਸ਼ ਹੁੰਦਾ। ਪੂਰਾ ਰਸ਼ ਹੋਊਗਾ ਅੱਜ। ਚਲੋ ਚੱਲਦੇ ਹਾਂ ਜੀ। ਗੱਲ ਹੈਗੀ ਆ ਇਹ ਮਿੱਤਰੋ, ਅੱਜ ਕੱਢਤੀਆਂ 450 ਕੈਲਰੀ। 450 ਕੈਲਰੀ ਕੱਢਤੀਆਂ ਵੇ। ਖਾਣੀਆਂ ਸੌਖੀਆਂ ਨੇ, ਕੱਢਣੀਆਂ ਔਖੀਆਂ ਨੇ। ਬੱਸ ਕਰਾਤੀ, ਮਸਾਂ ਹੀ ਤੁਰ ਹੁੰਦਾ ਹੁਣ। ਚਲੋ ਚੱਲਦੇ ਹਾਂ ਘਰ ਨੂੰ। ਹੁਣ ਆ ਖੜਾ ਹਾਥੀ ਆਪਣਾ, ਦੇਖੋ ਹਾਥੀ ਤੇ ਥਾਰ 'ਚ ਦੇਖੋ, ਥਾਰ ਉਹ ਥਾਰ ਖੜੀ ਆ। ਥਾਰ ਤੇ ਆਪਣੇ ਵਾਲੀ ਵੱਧ ਉੱਚੀ ਲੱਗਦੀ ਆ, ਥਾਰ ਤੋਂ ਉੱਚੀ ਹੋ ਗਈ। ਗਰਾਊਂਡ ਥਾਰ ਤੋਂ ਉੱਚੀ ਆ ਜੀ। ਮਿੱਤਰ ਪਿਆਰੇ, ਉਹ ਆਪਣੀ ਗੱਡੀ ਦਾ ਨਾ ਇੱਕ ਰਿੰਗ ਨਿਕਲਿਆ ਵਿੱਚ, ਇਹਦੇ ਸਪੇਸਰ ਨਹੀਂ ਪਾਉਂਦੇ ਹੁੰਦੇ ਟਾਇਰਾਂ ਦੇ ਵਿੱਚ, ਸਪੇਸਰ ਵੀ ਵਾਈਬ੍ਰੇਸ਼ਨ ਨਾ ਕਰੇ, ਉਹ ਬਾਹਰ ਆ ਗਿਆ। ਪਰ ਉਹ ਲੱਗਿਆ ਹੋਇਆ ਵਿੱਚ, ਸਪੇਸਰ ਦੇ ਵਿੱਚ ਹੈਗਾ। ਮੈਨੂੰ ਐਕਸਟਰਾ ਉਹਨਾਂ ਨੇ ਵੀ ਪਤਾ ਨਾ, ਉਹ ਟਾਇਰ ਖੁੱਲ੍ਹ ਲੱਗੇ ਹੋਏ ਆ ਜੀ। ਲਓ ਵੀ ਮਿੱਤਰ ਪਿਆਰੇ, ਉਹ ਵਿਆਹ ਤੇ ਚੱਲੇ, ਰੈਡੀ ਹੋ ਗਏ। ਮੈਂ ਤੇ ਚਾਚਾ ਜੀ ਤੁਰ ਪਏ। ਤੁਹਾਨੂੰ ਦਿਖਾਉਂਦੇ ਆ ਗੱਡੀ ਕਿਹੜੀ ਲੈ ਕੇ ਚੱਲੇ ਆ। ਥਾਰ ਗੱਡੀ 'ਚ ਚੱਲੇ ਆ ਅੱਜ, ਥਾਰ ਗੱਡੀ 'ਚ ਵਿਆਹ ਤੇ। ਚੈੱਕ ਕਰੋ ਥਾਰ ਵਿੱਚੋਂ, ਤੇ ਸਾਡੇ ਚਾਚਾ ਜੀ ਇੱਧਰ ਆਪਾਂ ਫਾਰਮ ਕੂਲਰ ਵਿਜੇ ਹੋਏ ਆ। ਅੱਜ ਕੰਮ ਕੀਤੇ ਕਈ ਜਿਮ 'ਚੋਂ ਆ ਕੇ। ਇੱਕ ਤਾਂ ਵਿਆਹ 'ਤੇ ਗਏ ਸੀਗੇ ਤਿਆਰ ਤੁਰ ਹੋ ਕੇ, ਤੇ ਦੂਜਾ ਇੱਕ ਹੌਸਪੀਟਲ ਗਏ ਸੀ ਇਹਦੇ ਬਾਪੂ ਕੋਲ। ਆ ਕੇ ਸਿਰ ਸੂਰ ਦੁਖਣ ਲੱਗ ਗਿਆ, ਪਤਾ ਨਹੀਂ ਗਰਮੀ ਕਰਕੇ ਨਾ। ਉੱਥੇ ਵਿਆਹ 'ਤੇ ਗਰਮੀ ਬਹੁਤ ਸੀਗੀ, ਸਿੰਪਲ ਸੀਗਾ ਤੇ ਉਹਦੇ ਕਰਕੇ ਸਿਰ ਦੁਖਣ ਲੱਗ ਗਿਆ। ਵਿਆਹ ਤੋਂ ਆ ਕੇ ਫਿਰ ਸੌਂ ਗਿਆ ਸੀ ਮੈਂ, ਘੰਟਾ ਕੁ ਹੱਥ ਲੱਗ ਗਈ। ਤੇ ਹੁਣ ਆਪਾਂ ਟਰਾਲੀ ਪਾਉਂਦੇ ਅੱਜ ਗੱਡੀ ਪਿੱਛੇ, ਕਰਦੇ ਹਾਂ ਕੰਮ ਕਾਰ। ਬਹੁਤ ਪਿੱਛੇ ਚੱਲਦਾ ਪਿਆ ਤੇ ਸ਼ੁਰੂ ਕਰਦੇ ਹਾਂ ਅੱਜ। ਉਹ ਵੀ ਮਿੱਤਰੋ ਟਰਾਲੀ ਪਾਉਣ ਲੱਗੇ ਆ, ਤੁਹਾਨੂੰ ਦਿਖਾਉਂਦੇ ਆ। ਥੱਲੇ ਉੱਚਾ ਹੁੰਦੀ ਆ, ਉੱਚੀ ਚੁੱਕ ਆ। ਟਰਾਲੀ ਪੈ ਗਈ ਆਪਣੀ, ਚੁੱਕ ਦੋ ਇੱਕ। ਚਲੋ ਟਰਾਲੀ ਨਾ ਇੰਚ ਵੀ ਨਹੀਂ ਥੱਲੇ ਹੋਈ ਪਿੱਛੋਂ, ਇੱਥੋਂ ਇੰਚ ਵੀ ਥੱਲੇ ਨਹੀਂ ਹੋਈ ਆ ਗੱਡੀ। ਆ ਉੱਚੀ ਹੋ ਗਈ ਟਰਾਲੀ ਮੋਰੋਂ। ਇੱਕ ਬੰਦਾ ਇੱਕ ਹੁੱਕ ਥੱਲੇ ਕਰਨੀ ਬਣੀ ਆ, ਉੱਚੀ ਕਰਨੀ ਬਣੀ ਆ ਗੋਬਰ ਕਰਨ ਵਾਸਤੇ। ਮੇਰਾ ਹੀ ਆ ਗਿਆ। ਪਿਆਰੇ ਹੋ, ਅਸੀਂ ਆਏ ਸੀ ਇੱਥੇ ਬਾਈ ਜੀ ਆਪਣੇ ਛਤਰੀਆਂ ਦੇ ਕਵਰ ਲਾਉਂਦਾ, ਸੀਟਾਂ ਦੇ ਸਾਰੇ ਕੰਮ ਕਰਦੇ ਆਪਾਂ। ਆਪਣੇ ਟਰਾਲੀ ਵਾਸਤੇ ਲੈ ਕੇ ਆਏ ਸੀ ਆਪਾਂ, ਟੈਂਟ ਬਣਾਉਣਾ ਉੱਪਰਲਾ। ਬਾਈ ਨਾਲ ਸਲਾਹ ਕਰਦੇ ਜੀ, ਇਹ ਕਹਿੰਦੇ ਮੈਂ ਬਣਾਉਂਦਾ ਨਹੀਂ। ਮੈਂ ਕਿਹਾ ਆਪਾਂ ਰਲ ਕੇ ਬਣਾਵਾਂਗੇ, ਤੁਹਾਨੂੰ ਦੱਸਾਂਗੇ ਕਿਵੇਂ ਬਣਾਉਣਾ। ਬਾਈ ਕਹਿੰਦੇ ਫਿਰ ਠੀਕ ਆ, ਆਪਾਂ ਦੋਨੇ ਜਾਣੇ ਰਲ ਕੇ ਕਰਾਂਗੇ ਕੰਮ। ਬਾਈ ਫਿਰ ਮੰਨ ਗਏ। ਹੁਣ ਇਹਨਾਂ ਦੇ 2 ਦਿਨ ਕੰਮ ਆ, ਲੈਂਟਰ ਲੂੰਟਰ ਘਰੇ ਪਿਆ ਹੋਇਆ। ਕਹਿੰਦੇ ਮੈਂ ਉੱਥੇ ਬਿਜੀ ਆ, ਤੇ ਉੱਥੋਂ ਵਿਹਲੇ ਹੋ ਕੇ ਆ ਜਾਣ, ਫਿਰ ਆਪਾਂ ਕੰਮ ਸ਼ੁਰੂ ਕਰਾਂਗੇ। ਸੋਮ ਮੰਗਲਵਾਰ ਨੂੰ ਜਾਨੂੰ ਆਪਾਂ ਲੱਕੜ ਦਾ ਕੰਮ ਅੰਦਰ ਹੋ ਜਾਊਗਾ। ਹਾਂ ਇਹਨਾਂ ਦੀ ਦੁਕਾਨ ਆ ਜੀ, ਠੀਕ ਹੈ ਜੀ। ਤੁਹਾਨੂੰ ਨੰਬਰ ਸਾਰਾ ਦੱਸ ਦਾਂਗੇ, ਬਾਈ ਕੋਲ ਆਇਓ। ਇਹ ਡੈਰੀਆਂ ਦੇ ਵਿੱਚ ਆ, ਪੰਪ ਦੇ ਸਾਹਮਣੇ ਆ ਜਿਮ ਆ, JB ਪ੍ਰੋਪਰਟੀ ਦੇ ਸਾਹਮਣੇ। JB ਪ੍ਰੋਪਰਟੀ ਦੇ ਸਾਹਮਣੇ ਕਦੋਂ ਮਰਜ਼ੀ ਆ ਸਕਦੇ ਹੋ, ਫੋਨ ਕਰਕੇ। ਤੁਹਾਨੂੰ ਨੰਬਰ ਪਾ ਦਿੰਦਾ ਮੈਂ, ਆਹ ਨੰਬਰ ਚੈੱਕ ਕਰ ਲਓ। ਆ ਬਾਈ ਜੀ ਦਾ ਨੰਬਰ ਆ ਨੰਬਰ ਪਾਤਾ, ਠੀਕ ਹੈ ਜੀ। ਓਕੇ। ਇਹਦੀ ਟੈਂਟ ਦੀ ਵੀ ਗੱਲ ਕਲੀਅਰ ਹੋ ਗਈ। ਹੁਣ ਇਹਦਾ ਆਪਾਂ ਕਰਨਾ ਕੰਮ, ਬਸ ਇਹਦਾ ਆਪਾਂ ਇੱਕ ਹੁਣ ਸਟਿੱਕਰਿੰਗ ਕਰਾਉਣੀ ਆ। ਇਹਦੇ ਆਪਾਂ ਸਟਿੱਕਰ ਵਗੈਰਾ ਲਾਉਣੇ ਆ, ਲੋਗੋ ਵਗੈਰਾ ਲਾਉਣੇ ਆ ਪਿੱਛੇ। ਉਹ ਦੇਖਦੇ ਹਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਕਰਾ ਦਾਂਗੇ ਕੰਮ ਇਹ ਵੀ। ਚਲੋ ਚੱਲੀਏ। ਹੋਰ ਗੱਲਾਂ ਲੋਕ ਯਾਰ ਬੜਾ ਦੇਖਦੇ ਆ, ਮੁੜ ਕੇ ਦੇਖਦੇ ਆ ਵੀ ਯਾਰ ਜਾਂਦਾ ਕੀ ਯਾਰ। ਲਗਜ਼ਰੀ ਗੱਡੀ ਦੇ ਪਿੱਛੇ ਟਰਾਲੀ ਪਈ ਹੋਵੇ ਨਾ, ਡਿਫਰੈਂਟ ਚੀਜ਼ ਲੱਗਦੀ ਆ। ਨੈਕਸਟ ਲੈਵਲ ਆ, ਨੈਕਸਟ ਲੈਵਲ। ਹਾਂਜੀ ਆਪਾਂ ਗੇੜਾ ਕੱਢਿਆ ਬਈ, ਟਰਾਲੀ ਨੂੰ ਬਹੁਤ ਮੁੜ ਕੇ ਦੇਖਦੇ ਆ ਲੋਕ, ਖੜਾ ਕੇ ਪੁੱਛਦੇ ਆ ਵੀ ਕੀ ਪ੍ਰੋਜੈਕਟ ਆ, ਕਿਵੇਂ ਆ। ਤੇ ਇੱਕ ਨਾ ਇਹ ਆਪਣੇ ਅੱਜ ਸਾਰਾ ਹੋ ਗਿਆ ਇਹਦਾ ਫਾਈਨਲ। ਲੱਕੜਾਂ ਦੇ ਕੱਲ੍ਹ ਲੱਕੜਾਂ ਦੇ ਆ ਜਾਣਾ।
ਤੇ ਟੈਂਟ ਵਾਲੇ ਦਾ ਵੀ ਗੱਲ ਹੋਊਗੀ, ਇਹਨੇ ਟੈਂਟ ਬਣਾਉਣਾ ਇਹਦਾ, ਤੇ ਕਿਹੜੇ ਇਹਦੀ ਲਾਈਟਿੰਗ ਕਰਨੀ ਆ ਬਾਹਰਲੀਆਂ ਗੱਡੀ ਦੇ ਨਾਲ ਇੰਡੀਕੇਟਰ ਵਗੈਰਾ ਚੱਲਦਾ, ਉਹ ਸਾਰੀਆਂ ਹੋ ਗਈਆਂ। ਉਹਦੇ ਕੋਲ ਵੀ ਜਾਇਆ ਮੈਂ, ਉਹ ਕਹਿੰਦਾ ਸਮਾਨ ਲਿਆ ਦਿਓ, ਮੈਂ ਕੱਲ੍ਹ ਨੂੰ ਲਾ ਦੂੰਗਾ। ਉਹ ਕਹਿੰਦਾ ਇੱਕ ਦਿਹਾੜੀ ਖੜਾ ਦਿਓ, ਮੈਂ ਸਾਰੀ ਐਨ ਪ੍ਰੋਪਰ ਫਿਟਿੰਗ ਕਰੂੰਗਾ ਇਹਦੀ। ਤੇ ਸਾਰਾ ਕੁਝ ਮੈਂ ਜਾਇਆ ਆ, ਤੇ ਤਕਰੀਬਨ ਇਹਦਾ ਹੁਣ ਪ੍ਰੋਜੈਕਟ ਤਿਆਰ ਹੋ ਜਾਊਗਾ ਹਫ਼ਤੇ ਕੁ ਤੱਕ, ਸਾਰਾ ਕਰ ਦੇਣਾ ਹਫ਼ਤੇ ਕੁ ਤੱਕ। ਸੋਚਿਆ ਵੀ ਕਈ ਵਾਰ ਨਾ ਬਾਹਲੀ ਦੂਰ ਜਾਣਾ ਗੱਡੀ ਲੈ ਕੇ, ਮੈਂ ਸੋਚਿਆ ਵਾ ਇਹਦੇ ਵੀ ਮੈਂ Q7 ਦੇ ਪਿੱਛੇ ਵੀ ਹੁੱਕ ਲਵਾਊਂਗਾ। ਹੁੱਕ ਲਵਾਉਣ ਦਾ ਐਕਚੁਅਲੀ ਉਹ ਚੀਜ਼ ਵੱਖਰੀ ਆ, ਉਹ ਚੀਜ਼ ਵੱਖਰੀ ਆ, ਦੋਨੇ ਗੱਡੀਆਂ ਦਾ ਡਿਫਰੈਂਟ ਹੈਗਾ। ਪਰ ਮੈਂ ਕਦੇ ਕਦੇ ਉਹ ਵੀ ਲੈ ਕੇ ਜਾਇਆ ਕਰੂੰ, ਮੈਂ ਉਹ ਵੀ ਲੈ ਕੇ ਜਾਇਆ ਕਰੂੰ, ਨਾਲੇ ਬਲੌਗਿੰਗ ਵੀ ਵਧੀਆ ਹੋ ਜਾ ਕਰੂਗੀ, ਨਾਲੇ ਡਿਫਰੈਂਟ ਗੱਡੀਆਂ ਨਾਲ ਵਧੀਆ ਹਰੇਕ ਜਗ੍ਹਾ 'ਤੇ। ਜਿਵੇਂ ਰਾਜਸਥਾਨ ਜਾਵਾਂਗੇ ਉਹ ਲੈ ਕੇ, ਕਿਵੇਂ ਪਹਾੜਾਂ 'ਤੇ ਜਾਣਾ ਇਹ ਲੈ ਕੇ, ਕਿਵੇਂ ਦੂਰ ਜਾਣਾ ਬਾਹਲੀ ਦੂਰ ਜਾਣਾ ਫਿਰ ਇਹਨੂੰ ਲੈ ਕੇ ਕੰਫਰਟ ਵੱਧਦਾ। ਉਹ ਵੀ ਕੰਫਰਟ ਆ ਪੂਰੀ, ਹੁਣ ਉਹ ਐਕਚੁਅਲੀ ਸਸਪੈਂਸ਼ਨ ਵਧੀਆ, ਸਸਪੈਂਸ਼ਨ ਪਵਾਈ ਆ ਪੂਰੀ ਕੰਫਰਟ ਆ, ਐ ਨਹੀਂ ਵੀ ਹਾਰਡ ਆ, ਵਧੀਆ ਵਾ। ਇਹ ਕੰਮ ਦਾ ਪੁੱਛ ਲਿਆ, ਇਨਵਰਟਰ ਵਾਲੇ ਨੂੰ ਵੀ ਆ ਜਾਣਾ ਕੱਲ੍ਹ ਨੂੰ, ਸਾਰੇ ਟੋਟਲ ਮਹਿਕਮੇ ਨਾਲ ਗੱਲ ਹੋ ਗਈ। ਬਸ ਇੱਕ ਪਾਣੀ ਵਾਲਾ ਪ੍ਰੋਜੈਕਟ ਰਹਿ ਗਿਆ, ਉਹ ਵੀ ਆਪਾਂ ਇੱਕ ਦਿਨ 'ਚ ਕਰਾ ਹੀ ਲੈਣਾ। ਪਾਣੀ ਵਾਲਾ ਇਹ 'ਚ ਕਿਹੜਾ ਸਟੋਰੇਜ ਬਣਾਉਣਾ, 200 ਲੀਟਰ ਦਾ ਸਟੋਰੇਜ ਬਣਾਉਂਗਾ ਇਹ 'ਚ ਮੈਂ, ਵਿੱਚ ਪੰਪ ਲਾ ਕੇ ਨਹਾਉਣ ਦਾ ਵੀ ਵਿੱਚ ਕਿਚਨ ਵਾਸਤੇ ਪਾਣੀ, ਭਾਂਡੇ ਭੁੰਡੇ ਧੋਣ ਵਾਸਤੇ, ਸਾਰਾ ਪ੍ਰੋਜੈਕਟ ਇਹ 'ਚ ਲਾ ਦੇਣਾ ਆਪਾਂ ਇੱਕ ਦੋ ਦਿਨਾਂ 'ਚ। ਦੋ ਚੀਜ਼ਾਂ ਰਹਿ ਗਈਆਂ, ਇਹ ਤਾਂ ਉਹਦੇ ਵਿੱਚ ਰੱਖਿਆ ਜਾ ਕਰਨਾ, ਇਹ ਆਪਣਾ ਬੇਲ ਚਾ ਪਿੱਛੇ ਹੈਂਗ ਕਰ ਦੇਣਾ। ਹੈ ਵੀ ਵਧੀਆ ਵਾ ਬੇਲ ਚਾ, ਸੋਹਣਾ ਵੀ ਲੈ ਸਕਦਾ ਜੀ, ਪਰ ਇਹ ਚੀਜ਼ ਵਧੀਆ ਸੋਹਣਾ ਲੱਗਦਾ ਵਾ ਲੱਗਿਆ ਹੋਇਆ। ਤੇ ਆਪਣੇ ਜੈਰੀ ਕੈਨ ਵੀ ਲੇਟ ਹੋਏ ਨੇ, ਉਹ ਕਹਿੰਦੇ ਬਾਹਰੋਂ ਆਉਣੇ ਆ, ਕਸਟਮਰ 'ਚ ਪਏ, ਕਸਟਮਰ 'ਚ ਬਾਹਰੋਂ ਆਏ ਨਹੀਂ, ਇਹ ਡਿਮਾਂਡ ਇੱਕਦਮ ਵੱਧ ਗਈ, ਮੁੱਕ ਗਏ ਉਹਨਾਂ ਕੋਲ। ਜਿਹੜੇ ਇੱਥੇ ਆਪਾਂ ਜੈਰੀ ਕੈਨ ਟੰਗਣੇ ਆ ਉਹ ਆਏ ਨਹੀਂ ਹੈਗੇ। ਜੈਰੀ ਕੈਨ ਨਾਲ ਮੰਗਾਈ ਸੀ ਆ ਸਟੈਂਡ ਦੇ, ਪਰ ਮੈਂ ਭੇਜੇ ਨਹੀਂ ਹੈਗੇ, ਕਹਿੰਦੇ ਮੁੱਕ ਗਏ ਸੀਗੇ, ਕਹਿੰਦੇ ਅਸੀਂ ਭੇਜ ਦਾਂਗੇ, ਪੇਮੈਂਟ ਵੀ ਰਹਿੰਦੀ ਹੈ ਦੇਣ ਵਾਲੀ। ਉਹ ਕਹਿੰਦੇ ਤੁਹਾਡੇ ਕੋਲ ਜੈਰੀ ਕੈਨ ਪਹੁੰਚ ਗਏ ਫਿਰ ਪੇਮੈਂਟ ਦਿਓ, ਕੋਈ ਗੱਲ ਨਹੀਂ, ਬੰਦੇ ਵਧੀਆ ਨੇ। ਕਿਸੇ ਕੋਲ ਜੈਰੀ ਕੈਨ ਦੋ ਲੈਣੇ ਆਪਾਂ, ਜੈਰੀ ਕੈਨ 20 ਲੀਟਰ ਵਾਲੇ ਕਿਸੇ ਕੋਲ ਅਵੇਲੇਬਲ ਹੋਏ ਤੇ ਮੈਨੂੰ ਦੱਸਿਓ, ਆਪਾਂ ਲੈ ਲਾਂਗੇ। ਜੋ ਵੀ ਰੇਟ ਹੋਇਆ ਦੱਸਿਓ, ਕਿਸੇ ਕੋਲ ਕਨੈਕਟ ਹੋਇਆ ਅਵੇਲੇਬਲ ਹੋਏ ਤਾਂ ਮੈਨੂੰ ਜੈਰੀ ਕੈਨ ਬਹੁਤ ਜ਼ਰੂਰੀ ਚਾਹੀਦੇ ਆ। 2 ਐਚੀ ਲੇਹ ਤੱਕ ਜਾਣਾ ਵਾ, ਐਕਚੁਅਲੀ ਇਹ 'ਚ ਵੀ 50-60 ਲੀਟਰ ਐਕਸਟਰਾ ਤੇਲ ਹੋਣਾ ਚਾਹੀਦਾ ਵਾ। ਗੱਡੀ ਵਿੱਚ ਤੇਲ ਥੋੜ੍ਹਾ ਜ਼ਿਆਦਾ ਖਾਂਦੀ ਕਰਕੇ ਉੱਥੇ ਤੇਲ ਨਹੀਂ ਮਿਲਦਾ ਦੂਰ, ਤੇ ਉਹ ਤਾਂ ਕਰਕੇ ਆਪਾਂ ਨੂੰ ਜੈਰੀ ਕੈਨ ਜ਼ਰੂਰੀ ਚਾਹੀਦੇ ਆ। ਕਿਸੇ ਕੋਲ ਹੋਇਆ ਦੱਸਿਓ, ਆਪਾਂ ਲੈ ਲਾਂਗੇ। ਸਾਹਿਬ ਨੂੰ ਟੇਕ ਨਹੀਂ ਆਏਗੀ, ਕਹਿੰਦੇ ਕੱਢ ਦੇ ਟਰਾਲੀ, ਮੈਂ ਕੱਢ ਦਾਂਗੇ, ਸਵੇਰੇ ਇਹਨੂੰ ਚਾਹੀਦੀ ਆਪਾਂ ਲੈ ਕੇ ਜਾਣੀ ਆ। ਫਿਰ ਕਿੱਥੇ ਜਾਣਗੇ, ਕੰਮ ਕਰਾਉਣਾ ਕਈ, ਹੁਣ ਤੂੰ ਕੱਢਣੇ ਬਿੰਦੇ ਕੱਢ ਲੈਣੇ। ਫਾਦਰ ਸਾਹਿਬ ਵਿਹਲੇ ਨੇ, ਕਹਿੰਦੇ ਕੱਢ ਦਾਂ, ਹੁਣ ਕੱਢ ਦੋ, ਚਲੋ ਕੱਢ ਲਓ, ਕੱਢੋ। ਦੇਖੋ ਇਕੱਲਾ ਬੰਦਾ ਇਹਨੂੰ ਧੱਕਾ ਲਾ ਕੇ ਕਿੱਥੇ ਮਰਜ਼ੀ ਰੋੜ ਸਕਦਾ, ਇਕੱਲਾ ਬੰਦਾ। ਆਪਾਂ ਲਵਾ ਪੁੱਤ ਰੈਡੀ ਚੱਲੇ, ਸਵੀਮ ਵੀ ਰੈਡੀ ਪੁੱਤ, ਬਸ ਕਰੋ ਪੁੱਤ। ਦੇਖ ਲਓ ਇਹ 'ਚ ਇੰਨਾ ਜ਼ੋਰ ਆ ਬੱਚਿਆਂ 'ਚ, ਇਹਨੂੰ ਇਕੱਲੇ ਜਵਾਕ ਰੋੜੀ ਜਾਂਦਾ। ਉਹ ਪੁੱਤ ਨਾ ਨਿਕਲ ਜਾਓ ਬਾਹਰ, ਬਾਹਲਾ ਨਹੀਂ ਚੁੱਕਣਾ। ਇਹ 'ਚ ਅੱਖਾਂ ਸਾਹਮਣੇ ਹੋਵੇ ਨਾ ਫਿਰ ਬੰਦਾ ਕੁਝ ਕਰੀ ਜਾਂਦਾ। ਸਟਿੱਕਰਿੰਗ ਵੀ ਕਰ ਦੇਣੀ ਆਪਾਂ, ਇੱਥੇ ਸਾਰਾ ਕੁਝ ਲਿਖਣਾ ਆਪਾਂ, ਆਪਦਾ YouTube ਚੈਨਲ ਦਾ ਨਾਂ ਲਿਖਣਾ, ਇੱਕ ਝੰਡਾ ਵੀ ਬਣਾਵਾਂਗੇ। ਮੇਰੀ ਸਲਾਹ ਇੱਥੇ YouTube ਚੈਨਲ ਲਿਖਾਂਗੇ, ਇੱਕ ਮੇਰੀ ਸਲਾਹ ਨਾ ਆਪਣੇ ਸਾਰੇ ਹਿੰਦੁਸਤਾਨ ਦਾ ਝੰਡਾ ਬਣਾਵਾਂਗੇ, ਇੱਕ ਝੰਡਾ ਬਣਾ ਕੇ ਨਾ ਉੱਪਰ ਉਹਦੇ ਸਾਰੇ ਸਟੇਟਾਂ ਦੇ ਨਾਂ ਲਿਖਾਂਗੇ। ਮੇਰੀ ਸਲਾਹ ਇੱਥੇ ਲਿਖੀਏ, ਇੱਥੇ ਝੰਡਾ, ਇੱਥੇ ਨਾ ਸਾਰੇ ਝੰਡਾ ਬਣਾਵਾਂਗੇ ਹਿੰਦੁਸਤਾਨ ਦਾ। ਉਦੋਂ ਝੰਡਾ ਨਹੀਂ ਸੱਚ, ਉਹ ਆਪਣੇ ਮੈਪ ਉਹਦੇ ਪਾਸ। ਹਾਂ ਤੁਸੀਂ ਕੀ ਕਰਨਾ ਸੀਗਾ? ਅੱਛਾ ਪਿੰਕ ਕਲਰ ਕਰਨਾ ਸੀਗਾ, ਓਕੇ ਕਰਾ ਦਾਂਗੇ। ਉਹ ਬੱਚੇ ਕਹਿੰਦੇ ਤੇ ਪਿੰਕ ਰੰਗ ਕਰਾਉਣਾ ਸੀਗਾ, ਕੋਈ ਨਾ, ਉਦੋਂ ਨੈਕਸਟ ਟਾਈਮ ਰੰਗ ਕਰਾਵਾਂਗੇ, ਤੇਰੀ ਡਿਮਾਂਡ ਪੂਰੀ ਕਰ ਦਾਂਗੇ। ਓਕੇ।